वो भाई कहना साडा बेला, मैं भी थोड़ा बेला ही है भाई, थोड़े ही आगे थोड़ा बढ़ के है। थैंक यू भाई, लव यू, तो बहुत सारा प्यार। पंजाब का लोगी सुचा सूरमा पेश कर लगे हैं। आओ पापी बलबीरो कानी ही, आओ करती मनता मर जानी, आओ सुचे दे फड़कने डाले, सुचे दे फड़कने डाले, सुचे दे फड़कने डाले, मोटे ते बंदे खानी आला। Okay.
ਜਗਤ ਦੱਬਦੀ ਨਾ ਸਭ ਠੀਕ ਠਾਕ ਹੈ ਪੱਕੀ ਗੱਲ ਹੈ ਸੁੱਚੇ ਸੂਰਮੇ ਦਾ ਇੰਨਾ ਜ਼ੋਰ ਲੱਗ ਗਿਆ ਤੁਸੀਂ ਸਾਰੇ ਬੈਠੇ ਉਹਨੇ ਕੰਮ ਵੀ ਇੱਦਾਂ ਦੇ ਕੀਤੇ ਅਤੇ ਗਾਉਣ ਵਾਲੇ ਨੂੰ ਵੀ ਕਹਿੰਦਾ ਪੁੱਤ ਜ਼ੋਰ ਲਾਉਣਾ ਪਊ ਹੁਣ ਜ਼ੋਰ ਨਾਲ ਤੁਸੀਂ ਸਾਹਮਣੇ ਆ ਕੇ ਨੱਚੋਗੇ ਤਾਂ ਹੋਰ ਵਧੀਆ ਇੱਧਰ ਮਾਸੀਆਂ ਚਾਚੀਆਂ ਤਾਈਆਂ ਭਰਜਾਈਆਂ ਨਾਨਕੀਆਂ ਦਾਦਕੀਆਂ ਇੱਧਰ ਲੇਡੀਜ਼ ਵੱਲੋਂ ਵੀ ਸ਼ੁਰੂਆਤ ਚਾਹੀਦੀ ਹੈ ਥੋੜ੍ਹੀ ਤਾਂ ਹੀ ਕਿਹਾ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ ਬੋਲੀ ਮੈਂ ਬਾਵਾਂ ਨੱਚ ਕਿਤੇ ਵਿੱਚ ਤੂੰ ਘਰ ਜਾ ਕੇ ਬੰਦੇ ਦਾ ਹੁੰਦਾ ਮੈਂ ਨੱਚ ਲੈਂਦੀ ਤਾਂ ਚੰਗੀ ਰਹਿਣਾ ਸੀ ਵੈਸੇ ਵੀ ਕਰੋਨਾ ਟਾਈਮ ਦੇ ਵਿੱਚ ਬਹੁਤ ਨੇ ਉਲਟ ਪੁਲਟ ਖਾਧਾ ਚਾਈ ਬਣਾ ਲਿਆ ਸੀ ਕਿ ਜਿਵੇਂ ਬਹੁਤ ਵਧੀਆ ਗੱਲ ਹੋ ਗਈ ਹੁੰਦੀ ਹੈ ਕਿਸੇ ਨੇ ਜਲੇਬੀਆਂ ਬਣਾਈਆਂ ਘਰੇ ਕਿਸੇ ਨੇ ਪਤੌੜ ਬਣਾਏ ਕਿਸੇ ਨੇ ਕੁਛ ਬਣਾਇਆ ਕਦੇ ਕਿਸੇ ਹੁਣ ਸਾਰਾ ਜਿਹੜਾ ਮੋਟਾਪਾ ਤੁਸੀਂ ਅੱਜ ਕੱਢ ਸਕਦੇ ਨੱਚ ਵਧੀਆ ਖੁੱਲ੍ਹ ਕੇ ਨੱਚੋਗੇ ਅਤੇ ਬਾਕੀ ਲੇਡੀਜ਼ ਨੇ ਇੰਨੇ ਸੋਹਣੇ ਸੋਹਣੇ ਸੂਟ ਬਣਾਏ ਆ ਮਹਿੰਗੇ ਮਹਿੰਗੇ ਸੂਟ ਬਣਾਏ ਆ ਕਿਸੇ ਨੇ ਕੋਈ 20,000 ਦਾ ਕਿਸੇ ਨੇ 50,000 ਦਾ ਕਿਸੇ ਨੇ ਲੱਖ ਦਾ ਪਤਾ ਨਹੀਂ ਕਿਸੇ ਨੇ ਕਿੰਨੇ ਦਾ ਉਹਦਾ ਫਾਇਦਾ ਤਾਂ ਹੀ ਆ ਜੇ ਵੀਡੀਓ 'ਚ ਆਊਗਾ ਜਦੋਂ ਤੁਸੀਂ ਯਾਦ ਦੇਖੋ ਭਾਈ ਆਹ ਸੂਟ ਮੇਰੇ ਇੰਨੇ ਦਾ ਪਾਇਆ ਹੋਇਆ ਸੀ ਉਸ ਵੇਲੇ ਦੀ ਗੱਲ ਹੈ ਜਦੋਂ ਸਿਰਫ ਸੂਟ 1,00,000 ਰੁਪਏ ਦਾ ਹੁੰਦਾ ਸੀ ਅੱਜ 50,00,000 ਦਾ ਸੂਟ ਹੈ ਇਹ ਯਾਦਾਂ ਨੇ ਨੱਚੋਗੇ ਖੁਸ਼ੀਆਂ ਮਨਾਓਗੇ ਤਾਂ ਜ਼ਿੰਦਗੀ ਇਹੀ ਨਾਲ ਹੈ ਬਾਕੀ ਤਾਂ ਕੁਛ ਨਹੀਂ ਬੰਦੇ ਨੇ ਨਾਲ ਲੈ ਕੇ ਜਾਣਾ ਬਾਈ ਇੱਦਾਂ ਸਾਨੂੰ ਸਟੇਜ ਦੇ ਪਿੱਛੇ ਕਹਿੰਦਾ ਹਾਂ ਬਾਈ ਵਧੀਆ ਗੱਲ ਹੈ ਬੰਦੇ ਨੇ ਕਿਹੜਾ ਕਿਹੜਾ ਕੁਝ ਨਾਲ ਲੈ ਕੇ ਜਾਣਾ ਹੈਗਾ ਤੁਸੀਂ ਵੀ ਫ੍ਰੀ ਆ ਜਾਣਾ ਸੀ ਕਹਿੰਦਾ ਮੈਂ ਅਸੀਂ ਗਾ ਜਾਣੇ ਸੀ 4-7 ਗੀਤ ਮੈਂ ਕਿਹਾ ਇਹ ਗੱਲ ਵੀ ਤੇਰੀ ਸਹੀ ਹੈ ਪਰ ਆਏ ਨਹੀਂ ਆਉਂਦੇ ਦੇਖੀ ਕਿਤੇ ਦਾਬੀ ਦੀ ਨਾ Yeah.
है कहानी दुनिया बिच थड़ी आया जड़ा अपने दिल दी रानी साडिया सब दिया मामा ज्योंदिया रहन जिन्ना ने सानू इन्नी वधिया दुनिया दिती है मामा दा कोई देन नहीं अपनी मामा लई एक बारी जोरदार खुल के ताड़ी मार दो जी जो मानक साहब ने गाया क्या बात है Oh,
क्या बात है, बहुत सारा प्यार। लो जी हूँ लेडीज महकमा इधर मासियां चाचियां ताइयां भैन भरजाइया सारिया डांस फ्लोर के उ पहुंच चुकी ने। जे तीन चार गभरू हला किते ना फिर फायदा की प्लाजो पाके निकली दा की कहना जितना वाला होटल सीधा जापे तू फरूट सोनी हो लगे किसे परी दा सुरूप सोनी देखांगे हुसन की कारे करूंगा पहले तोड़ दी शराब वांगू मित्री दा तुसी नान क्यों के दाद के हो एना नान की आदी रड़े पंबीर ही बोले एना नान बोले रड़े पंबीर ही बोले नान की आदी जेतर नानके ने एक बारी हाथ ता करो पता लगे इधर कि नानकियां बैठी है रहेगी दान दादकियां ने पहल की थी नचना नहीं। हाँ जी तीन चार गभरू हला की ना फिर फायदा की प्लाजो पाके निकली दाल ਕਪੜੂ ਹਲਾ ਕੀ ਤੇਰਾ ਕੜਾ ਕੀ ਬੜਾ ਜੋ ਕਾਗੇ ਨਿਕਲੀਦਾ ਤੇ ਚਾਰ ਕਪੜੂ ਹਲਾ ਕੀ
ਮਟਿਆ ਮਣੇ ਤੇ ਨਿਰਮਲ ਹੋਰੀ ਨੀ ਸੁਣ ਲਲਕਾਰ ਮਾਰਦੇ
ਦੇ ਉੱਤੇ ਗਾਣੇ ਨਹੀਂ ਧਰਤੀ ਵਾਲ ਜੀ ਲੈ ਆ ਮੱਟੀ ਅਮਣੇ ਤੇ ਵੀਰ ਮਲ ਹੋਰੀ ਨੂੰ ਸੁਣ ਲਲਕਾਰ ਮਾਤੇ ਕਰ ਹੌਸਲੇ ਮਸ਼ੇਰ ਪਿੰਡ ਘੁੰਮਦਾ ਕਰ ਹੌਸਲੇ ਮਸ਼ੇਰ ਪਿੰਡ ਘੁੰਮਦਾ ਨਹੀਂ ਮੁੱਚੂ ਤਾਂ ਕਰਕੇ ਕੀ ਬੱਜਦਾ ਬੱਜਦਾ ਕੀ ਬੱਜਦਾ ਨਹੀਂ ਬੜੇ ਖੇਤ ਵਿੱਚ ਹੋਈ ਤੇਰੀ ਰਾਹ ਕਰਕੇ ਕੀ ਬੱਜਦਾ ਨਹੀਂ ਬੜੇ ਖੇਤ ਵਿੱਚ ਹੋਈ ਤੇਰੀ ਰਾਹ ਕਰਕੇ ਪਲੀਏ ਨਹੀਂ ਗੱਟੀਏ ਤੱਕ ਨਹੀਂ ਮੁਦਾਬਾ ਦੀ ਇਹ ਪੱਟੀ ਹੈ ਸ਼ਹਿਰ ਵਿੱਚ ਪਲੀਏ ਨਹੀਂ ਗੱਟੀਏ ਤੱਕ ਨਹੀਂ ਮੁਦਾਬਾ ਦੀ ਇਹ ਪੱਟੀ ਹੈ ਹੁੰਦੀਆਂ ਕੋਈ ਤਾਂ ਗੱਲ ਖਾਸ ਨਹੀਂ ਤਾਂ ਹੀ ਦੱਸ ਵੀ ਤੂੰ ਦੱਸਿਆ ਹੀ ਹੁੰਦੀਆਂ ਨਾ ਪਾਣੀਓ ਹੀ ਸੰਗ ਤਲੋ ਕੱਟ ਲੈ ਜੀ ਵਾਲੀ ਨਾਲ ਬੰਦ ਪਾਈ ਹੁੰਦੀਆਂ ਨਾ ਪਾਣੀਓ ਹੀ ਸੰਗ ਤਲੋ ਕੱਟ ਲੈ ਜੀ ਵਾਲੀ ਨਾਲ ਬੰਦ ਪਾਈ ਹੁੰਦੀਆਂ ਨਾ ਪਾਣੀਓ ਹੀ ਸੰਗ ਤਲੋ ਕੱਟ ਲੈ ਯਾਰ ਉੱਤਲੇ ਜਮਨ
ਕਾਟੇ ਕਾਟੇ ਉਨੀ ਕਰਾ ਸਦਾ ਮਿੱਤ ਜਿਸ ਮੁੱਦੇ ਤੇ ਲੜਾਈ ਹੁੰਦੀ ਆ ਆਪਣੇ ਦੇ ਬੜੀ ਅੰਗਰੇਜ਼ੀ ਬੋਲਦਾ ਹੈ ਆਪਣੇ ਦੇ ਬੜੀ ਅੰਗਰੇਜ਼ੀ ਬੋਲਦਾ ਹੈ भाई की फरमाइश हुई है तेरे उत्तों जान वेलो जट मारदा तेरा पैग लगा होया वे तू गप मारदा अज गप बाकी मार सकते कई बंदे जिहड़े इधरली साइड तो आउंदे बोझ के जी स्पेशल गड्डियां वाले है गड्डियां वैसे बहुत बड़िया गड्डियां ने गलत अंदाजा नहीं लाना क्योंकि सारे आप उस उम्र के बिचों लंघे हैं थोड़े वर्ग ही हैं हर मुख तेरा बंदा है भुलेखा चंदा वेने क्यों तरीफा वाले पुल बनदा बेबी ना पीते पटुआ जमानी सारदा तेरे उत्तों जान बिलो जट मारदा वे तेरा पैग लगा होया वे तू गप मारदा तेरे उत्तों जान बिलो जट मारदा वे तेरा पैग लगा होया वे तू गप मारदा वे तू गप मारदा तेरे उत्तो जान बिलो जट मारदा पैग लगा होया वे तू गप मारदा तेरे उत्तो जान बिलो जट मारदा तेरा पैग लगा होया वे तू गप मारदा वे तू गप मारदा वे तू गप मारदा मिट्टी तू अज निकली ना लगती फिर तू कहेगा नुक्कर वाली बाल सटरेट तू नुक्कर जाना सुबह देख तू नियाला फड़ सिंह नोट दो क्या बात है किच वटना दी जोड़ी जोरदार तारियां मार लो जी एक बारी सारे उत्तम सिंह प्रभजीत कौर